ਹਾਂਜੀ ਕੀ ਹਾਲ ਚਾਲ ਨੇ ਜੀ। ਆ 2 ਅੰਡੇ ਹੋਰ ਛੋਟੇ ਦਿੱਤੇ ਮੁਰਗੀਆਂ ਨੇ। ਅੰਡੀਆਂ ਧੁੰਦ ਤਾਂ ਅੱਜ ਨਹੀਂ ਹੈਗੀ ਪਰ ਬੱਦਲ ਹੋਇਆ ਪਿਆ ਹਲਕਾ ਜਿਹਾ। ਦਾਣਾ ਪਾਈਏ ਪਹਿਲਾਂ ਛੋਟੇ ਬੱਚਿਆਂ ਨੂੰ। ਦਲੀਆ ਮੈਨੂੰ ਲੱਗਦਾ ਸ਼ਾਇਦ ਅੱਜ ਦਾ ਹੀ ਦਾਣਾ। ਅੱਜ ਬੱਚਿਆਂ ਦਾ 26ਵਾਂ ਦਿਨ ਆ ਜੀ ਅਤੇ ਫੀਡ ਵਗੈਰਾ ਪਾਤੀ। ਪਾਣੀ ਪਾਉਣ ਲੱਗਿਆ ਅਤੇ ਛਾਂ ਜੋਗੀ ਫੀਡ ਹੈ ਨਹੀਂ, ਉਹ ਹੁਣ ਮੈਂ ਲੈ ਕੇ ਆਉਣਾ। ਦੂਜੇ ਸ਼ੈੱਡ ਕੋਲ ਚੱਲੇ ਮੇਥੇ ਲੈਣ। ਮੇਥੇ ਤੋੜੇ ਜੀ ਰੋਟੀਆਂ 'ਚ ਪਾਉਣ ਵਾਸਤੇ। ਮੇਥੇ ਵਾਲੀਆਂ ਰੋਟੀਆਂ ਬਣਾਉਣੀਆਂ ਅੱਜ। ਰੋਟੀ ਲਿਆ ਕੇ ਪਾਉਂਦਾ ਮੈਂ ਤੈਨੂੰ, ਆ ਲਿਆ ਕੇ ਪਾਊਂਗਾ। ਹਾਂ ਲਿਆ ਕੇ ਪਾਊਂਗਾ। ਚੱਲ ਥੱਲੇ ਤਾਂ ਅੱਜ ਮੌਸਮ ਸਾਰਾ ਸਾਫ਼ ਹੈ, ਧੁੰਦ 'ਚ ਹੈ ਨਹੀਂ। ਉੱਪਰ ਹੀ ਅੱਜ ਬੱਦਲ।